ਅੱਜ ਮੈਂ ਆਪਣੇ ਸ਼ੁਰੂ ਕਰਨੇ ਆ ਵਲੋਗ ਅਤੇ ਬਾਕੀ ਕਮਾਦ ਵੱਢ ਕੇ ਛੱਡੇ ਹਾਂ, ਹਾਲੀ ਵੀ ਲੈ ਕੇ ਜਾਂਦੇ ਆ ਤਾਂ ਇੱਥੇ ਥੋੜ੍ਹਾ ਨਾ ਮਾੜਾ ਜਿਹਾ ਕਮਾ ਸੀ ਖਾਲੇ ਨਾਲੋਂ। ਇੱਥੋਂ ਟਰੈਕਟਰ ਲਗਾਇਆ ਸੀ ਨਾ ਬੀਜਣ ਵਾਸਤੇ, ਫਿਰ ਅੱਬੂ ਕਹਿੰਦੇ ਇਹ ਵੱਢ ਲਓ ਅਤੇ ਇਹਨੂੰ ਹੱਥ ਲਾਇਆ ਵਾ, ਅਤੇ ਬਾਕੀ ਜੇ 'ਚੋਂ ਆਪਾਂ ਚਰੀ ਵੱਢਦੇ ਸੀਗੇ ਉਹ 'ਚ ਆਪਾਂ ਬਰਸਨ ਬੀਜ ਦਿੱਤਾ ਵਾ। ਅੱਜ ਥੋੜ੍ਹਾ ਜਿਹਾ ਮਾੜਾ ਹੋਇਆ, ਬਾਰਿਸ਼ ਪੈ ਗਈ ਜਿਹਨੇ ਸੱਟਾ ਦਿੱਤਾ ਸੀ ਨਾ, ਉਹ ਬੀਫ ਸਾਰੇ ਅੱਗੇ ਪਿੱਛੇ ਇੱਧਰ ਚਲ ਗਿਆ ਵਾ, ਉੱਧਰ ਨੂੰ ਚਲ ਗਿਆ ਵਾ ਜਿੱਥੋਂ ਮਾੜੀ ਮੋਟੀ ਪੈਲੀ ਨੀਵੀਂ ਸੀ ਨਾ, ਸਾਰਾ ਬੀ ਉੱਥੇ ਜਾ ਕੇ ਵੜ ਗਿਆ। ਅਤੇ ਬਾਕੀ ਆਹ ਜਿਹੜਾ ਦੂਸਰਾ ਬੀਜਿਆ ਵਾ, ਇਹ ਤੋਂ ਮੀਂਹ ਨਹੀਂ ਪਿਆ ਸੀਗਾ, ਇਹ ਮੀਂਹ ਤੋਂ ਪਹਿਲੀ ਬੀਜਿਆ ਵਾ ਅਤੇ ਇਹਦਾ ਠੀਕ ਆ। ਇੱਧਰੋਂ ਨਾ ਥੋੜ੍ਹਾ ਜਿਹਾ ਵਿੱਲਾ ਮਾੜਾ ਮੋਟਾ ਹੀ ਬੋਲਦਾ ਨਹੀਂ ਹੈਗਾ, ਬਾਕੀ ਉਹ ਬਰਾਂ ਹੀ ਬੀਜਿਆ ਬਰਸਨ। ਅਤੇ ਬਾਕੀ ਅੱਬੂ ਵੱਢਣ ਦੇ ਪੱਠੇ, ਅਤੇ ਪੱਠੇ ਪੱਠੇ ਵੱਢ ਕੇ ਫਿਰ ਚੱਲਦੇ ਹਾਂ ਘਰ ਨੂੰ। ਬਾਕੀ ਕਮਾਦ ਦੀ ਭਾਅ ਜੀ ਰੱਖ ਲਈ ਆ ਰੇਹੜੀ 'ਤੇ, ਅਤੇ ਬੱਚਾ ਇੱਥੇ ਬੰਨਿਆ ਸੀਗਾ ਉਹ ਆਪਾਂ ਲੀਹ ਬਣਾਈ ਆ ਉੱਥੋਂ ਆਪਾਂ ਠੈਨ ਨਾਲੋਂ ਨਾਲੋਂ, ਅਤੇ ਉੱਥੋਂ ਪੱਠੇ ਵੱਢੇ ਆ। ਅਤੇ ਹਲੇ ਵੀ ਜਾਂਦੇ ਆਪਾਂ ਨੂੰ ਪੁੱਛਣ ਵੀ ਕਮਾਦ ਆ ਇੰਨੇ ਨਾ ਸਾਡੇ ਕੋ ਥੋੜ੍ਹੇ ਹੋਰ ਵੱਢਣ, ਅਤੇ ਬਾਕੀ ਹਲੇ ਵੀ ਪੁੱਛ ਕੇ ਦੱਸ ਦਿੰਦਾ ਜੇ ਨਹੀਂ ਵੱਢਣਾ ਤਾਂ ਆਪਾਂ ਰੇਹੜੀ ਉਹ ਜਿੱਥੇ ਤੂੜੀ ਡਿੱਗੀ ਆ ਨਾ ਥੋੜ੍ਹੀ ਉਹ ਉੱਥੇ ਡਿੱਗੀ ਆ, ਉੱਥੇ ਰੇਹੜੀ ਖਿਲਾਰ ਦੇਣੀ ਆ। ਜੇ ਵੱਢਣਾ ਵਾ ਅਤੇ ਫਿਰ ਬਾਕੀ ਫਿਰ ਉੱਥੋਂ ਥੋੜ੍ਹੇ ਹੋਰ ਵੱਢ ਲਿਆਉਂਦੇ ਹਾਂ। ਅਤੇ ਬਾਕੀ ਆਪਣਾ ਘਾਚਾ ਵਾ, ਹਵਾ ਹਨੇਰੀ ਚੱਲੀ ਸਾਰਾ ਡਿੱਗ ਪਿਆ ਥੱਲੇ, ਅਤੇ ਅੱਗੇ ਲਿਆਵਾਂ ਬਾਕੀ ਰੇਹੜੀ ਹੁਣ ਮੈਂ ਅੱਗੇ ਲਿਆਈ ਵਾਂ ਅਤੇ ਬਾਅਦ 'ਚ ਮਿਲ। ਅੱਗੇ ਹੁਣ ਕਣਕ ਵੱਲ ਫੇਰਾ ਮਾਰ ਚੱਲੇ ਹਾਂ, ਹਾਲੀ ਵੀ ਕਹਿੰਦਾ ਕਣਕ ਵੱਲ ਫੇਰਾ ਮਾਰ ਲਈ ਉੱਗੀ ਕਿ ਨਹੀਂ ਹੈ ਬਾਈ। ਬਾਕੀ ਅੱਬੂ ਜਾਣਦੇ ਪਿੰਡ ਨੂੰ, ਪੱਠੇ ਪੱਠੇ ਲੱਦ ਲਏ ਆ ਅਤੇ ਤੂੜੀ ਰਹਿ ਗਈ ਆ, ਤੂੜੀ ਰੱਖ ਕੇ ਫਿਰ ਚੱਲਦੇ ਹਾਂ ਪਿੰਡ ਨੂੰ। ਅਤੇ ਬਾਕੀ ਹੁਣ ਮਾੜਾ ਕਣਕ ਵੱਲ ਫੇਰਾ ਮਾਰ ਲਈਏ, ਅਤੇ ਬਾਕੀ ਆਪਣੇ ਪੱਠੇ ਪਰਾਂ ਕਮਾਦ ਆ ਉਹ ਚੱਕ ਦੇਣਾ ਐਲਗੀਆਂ ਉੱਦੀ, ਅਤੇ ਬਾਕੀ ਬਾਕੀ ਆਹ ਬੀਜੀ ਆ ਕਣਕ। ਅਤੇ ਹੁਣ ਅੱਗੇ ਇਹ ਕਿਹਦੇ ਵੱਲ ਜਾਣਾ ਵਾ, ਸਰੋਂ ਵੱਲ ਫੇਰਾ ਮਾਰਨਾ ਜੇ 'ਚ ਆਪਾਂ ਝੋਨਾ ਬੀਜਿਆ ਸੀਗਾ, ਅਤੇ ਦੇਖਦੇ ਹਾਂ ਉਹ 'ਚ ਕੀ ਹਿਸਾਬ ਕਿਤਾਬ। ਬਾਕੀ ਇੱਧਰ ਵੀ ਕਣਕ ਹੀ ਕਣਕ ਹਰ ਪਾਸੇ, ਅਤੇ ਅੱਬੂ ਵੀ ਉੱਥੇ ਸਾਹਮਣੇ, ਅਤੇ ਬਾਕੀ ਹੁਣ ਬਾਅਦ 'ਚ ਮਿਲ। ਬਾਕੀ ਵੀ ਅੱਗੇ ਆ ਗਏ ਹਾਂ ਅਤੇ ਹਲੇ ਵੀ ਪੱਠੇ ਕੁਤਰਨ ਦਿਆ, ਅਤੇ ਬਾਕੀ ਮੈਂ ਵੀ ਨਾਲ ਹੀ ਹਾਂ। ਅਤੇ ਉਹ ਇੱਕ ਪਾਸੇ ਮੈਂ ਲਾ ਲਿਆ, ਦੂਜਾ ਕਮਾਦ ਵਾਲੀ ਭਾਈ ਲਾ ਲਿਆ ਘਾਚਾ, ਅਤੇ ਬਾਕੀ ਹੁਣ ਮੈਂ ਲਏ ਪੱਠੇ ਪੁੱਠੇ ਕੁਤਰ ਕੇ, ਅਤੇ ਬਾਕੀ ਉੱਤੋਂ ਹੁਣ ਬੰਦ ਕਰ ਦਿੱਤਾ ਵਾ, ਅਤੇ ਰਾਤੀ ਕੀਤਾ ਵਾ, ਠੰਡ ਵਾਹਵਾ ਹੀ ਹੋ ਗਈ ਆ, ਬਾਕੀ ਟਰੈਕਟਰ ਆਪਾਂ ਉੱਥੇ ਕਰ ਦਿੱਤਾ ਵਾ। ਅਤੇ ਬਾਕੀ ਥੋੜ੍ਹਾ ਜਿਹਾ ਕੰਮ ਵੀ ਕਰਾਇਆ ਟਰੈਕਟਰ ਦਾ, ਉਹ ਮੈਂ ਸ਼ਾਮ ਨੂੰ ਦੱਸ ਦੂੰਗਾ, ਸ਼ਾਮ ਨੂੰ ਸ਼ਾਇਦ ਪਾਣੀ ਲਾਉਣਾ ਹੋਵੇ ਫਿਰ ਮੈਂ ਬਲੋਗ ਕੱਲ੍ਹ ਨੂੰ ਸ਼ੁਰੂ ਕਰੂੰਗਾ, ਅਤੇ ਬਟ ਮੈਂ ਦੇਖਦਾ ਕੀ ਹਿਸਾਬ ਕਰ ਦਿੰਦਾ ਪਿਆ। ਹੁਣ ਪੱਠੇ ਪੁੱਠੇ ਕੁਤਰ ਕੇ ਨਾ ਫਿਰ ਮੈਂ ਜਾਣਾ ਵਾ ਤੁਸੀਂ ਖਾਲ ਲੈਣ ਅਤੇ ਤੇਲ ਲੈਣ। ਪੱਠੇ ਪੁੱਠੇ ਕੁਤਰ ਹੋ ਗਏ ਆ, ਅਤੇ ਬਾਕੀ ਉਹ ਬਾਹਰ ਨਾ ਪੱਠੇ ਬਹੁਤ ਖਿਲ ਰਹੇ ਆ, ਹੁਣ ਮੈਂ ਮਾਨਿਆ ਵੈਪਰ, ਅੰਦਰ ਵੀ ਗੁੱਲੀਆਂ ਡਿੱਗ ਪੈਂਦੀਆਂ ਆ ਕੇ, ਫਿਰ ਮੱਝਾਂ ਰਾਤ ਨੂੰ ਬਹਿੰਦੀਆਂ ਨੇ ਫਿਰ ਚੁੱਭਦੀਆਂ ਹੋਣੀਆਂ, ਇਸ ਕਰਕੇ ਨਾ ਇੱਥੇ ਵੀ ਵੈਪਰ ਮਾਰ ਦੇਈਦਾ। ਅਤੇ ਬਾਕੀ ਹੁਣ ਮੈਂ ਮਿਲਦਾ ਵੈਪਰ ਵੂਪਰ ਮਾਰ ਕੇ, ਅਤੇ ਬਾਕੀ ਹੁਣ ਮੈਂ ਤੇਲ ਲੈਣ ਜਾਣਾ ਵਾ, ਅਤੇ ਬਾਕੀ ਸ਼ਾਮ ਨੂੰ ਮਿਲਦਾ। ਬਾਕੀ ਹਵੇਲੀ ਆ ਗਏ ਅਤੇ ਪੱਠੇ ਪੁੱਠੇ ਪਾ ਦਿੱਤੇ ਆ, ਬਾਕੀ ਹਲੇ ਵੀ ਧਾਰ ਕੱਢਣ ਦਿਆ, ਅਤੇ ਹੁਣ ਹਲੇ ਵੀ ਧਾਰ ਨੂੰ ਕੱਢ ਲਵੇ, ਅਤੇ ਬਾਕੀ ਅੰਦਰ ਆ ਉਹਦੇ ਉੱਤੇ ਦੇ ਤਾ ਔਰ ਦੂਜੀ ਆਹ ਸਲੈਬ ਅੰਦਰ ਹਨੇਰਾ ਹੋ ਜਾਂਦਾ ਅਤੇ ਆਵਾਜ਼ ਵੀ ਨਾ ਅੰਦਰ ਗੂੰਜਣ ਲੱਗ ਪੈਂਦੀ ਹੈ। ਅਤੇ ਬਾਕੀ ਇਹਦਾ ਕੰਮ ਕੁੰਮ ਕਰਾਇਆ ਸੀਗਾ, ਅਤੇ ਹੁਣ ਇਹਨੂੰ ਮੈਂ ਗਲੀਸ ਗਲੂਸ ਕਰਨੀ ਹੈ, ਵਾਹਵਾ ਹੀ ਨਾ ਦੇਣ ਹੋ ਗਿਆ ਗਲੀਸ ਕੀਤੀ, ਸਟੇਅਰਿੰਗ ਬੜਾ ਭਾਰਾ ਹੋਇਆ। ਅਤੇ ਬਾਕੀ ਹੁਣ ਨਾ ਧਾਰ ਤੋਂ ਕੱਢ ਕੇ ਮਿਲਦੇ ਹਾਂ, ਅਤੇ ਬਾਕੀ ਸ਼ੋਰਟ ਵੀਡੀਓ ਦੇਖ ਲਿਆ ਕਰੋ ਜਿੱਦਾਂ ਨਹੀਂ ਵਲੋਗ ਆਉਂਦਾ, ਅਤੇ ਫਿਰ ਉੱਦਣ ਮੈਂ ਦੱਸ ਦਿੰਦਾ ਹੁੰਦਾ ਵੀ ਕਿ ਵਲੋਗ ਕਿਸ ਕਰਕੇ ਨਹੀਂ ਅੱਜ। ਬਾਕੀ ਵੱਛੀ ਚੰਗਾਉਂਦੇ ਹਾਂ ਮੈਂ, ਅਤੇ ਬਾਕੀ ਵੱਛੀ ਵੱਛੀ ਚੰਗਾ ਕੇ ਨਾ ਬਾਕੀ ਧਾਰ ਧੁਰ ਕੱਢ ਕੇ ਫਿਰ ਚੱਲਦੇ ਹਾਂ ਘਰ ਨੂੰ, ਅਤੇ ਜਾ ਕੇ ਰੋਟੀ ਰੋਟੀ ਖਾਂਦੇ ਹਾਂ। ਅਤੇ ਇਹਦਾ ਟਾਈਮ ਨਹੀਂ ਲੱਗਾ ਕਿ ਪਾਣੀ ਪੂਣੀ ਲਾਇਆ ਵਾ, ਅਤੇ ਟੂਲ ਵੀ ਚਲਾਇਆ ਸੀਗਾ ਉਹ ਕੈਨ ਪਿਆ ਵਾ, ਅਤੇ ਬਾਕੀ ਆਪਣਾ ਬਾਈਲਾਰ ਖੜਾ ਵਾ। ਬਾਕੀ ਲੇਬਰ ਲੱਭਦੇ ਹਾਂ, ਲੇਬਰ ਤਾਂ ਕੁੜੀ ਹੋਈ ਲੱਭਦੀ ਨਹੀਂ ਸਾਡੇ ਇੱਥੇ, ਅਤੇ ਬਾਕੀ ਪਹਿਲਾਂ ਟਾਈਮ ਦੇ ਗਏ ਸਾਨੂੰ, ਅਤੇ ਬਾਅਦ 'ਚ ਹੁਣ ਗਏ ਹਾਂ ਉਹਨਾਂ ਕੋਲ, ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ। ਬਾਕੀ ਹੁਣ ਦੇਖਦੇ ਹਾਂ ਕੀ ਹਿਸਾਬ ਕਿਤਾਬ ਬਣਦਾ ਵਾ, ਇਹ ਗੱਲ ਲੱਗਾ ਬਾਈ ਹੈ ਬਾਈ। ਪਿੱਛੇ ਮੈਂ ਵਲੋਗ ਨਾ ਕਿੰਨੇ ਦਿਨ ਆਏ, ਅਤੇ ਉਹਦਾ ਟਰੈਕਟਰ ਦੇ ਬਾਅਦ ਪੰਗੇ ਪਏ ਦੇ, ਬਾਕੀ ਪਹਿਲਾਂ ਤੁਹਾਨੂੰ ਉਹ ਦੱਸ ਦਿੱਤਾ ਨਾ ਵੀ ਇਹਦਾ ਆਪਣਾ ਦੂਜਾ ਕਿਰਾਇਆ ਵਾ ਉਹ ਪੰਪ, ਅਤੇ ਉਹ 'ਤੇ 30,000 ਰੁਪਇਆ ਲੱਗ ਗਿਆ ਪੰਪ 'ਤੇ, ਅਤੇ ਬਾਕੀ ਹੁਣ ਇਹਦਾ ਫਿਰ ਆਹ ਟੁੱਟ ਗਿਆ, ਆਹ ਕੀ ਕਹਿੰਦੇ ਇਹਨੂੰ ਯਾਰ ਪਤਾ ਨਹੀਂ ਕਿਹੜਾ ਨੱਟ ਕਹਿੰਦੇ ਸੀ, ਇਹ ਟੁੱਟ ਗਿਆ ਫਿਰ ਪਵਾਇਆ ਵਾ, ਅਤੇ ਬਾਕੀ ਹੁਣ ਸਹੀ ਐਨ, ਅਤੇ ਉੱਧਰੋਂ ਤਾਂ ਅੱਗੇ ਠੀਕ ਸੀਗਾ। ਅਤੇ ਬਾਕੀ ਗਲੀਸ ਗਲੂਸ ਕੀਤੀ ਆ ਮੈਂ, ਅਤੇ ਗਲੀਸ ਕਰਕੇ ਨਾ ਇੱਥੇ ਸਹੀ ਨਹੀਂ ਰਹਿੰਦੀ ਹੈਗੀ, ਉੱਥੇ ਮੈਂ ਦੁਬਾਰਾ ਫਿਰ ਕੀਤੀ ਆ, ਬਾਕੀ ਨਾ ਥੱਲੇ ਵੀ ਦੁਬਾਰਾ ਕੀਤੀ ਆ, ਇੱਥੇ ਗਲੀਸ ਕੀਤੀ ਨਾ ਸਹੀ ਨਹੀਂ ਰਹਿੰਦੀ ਹੈਗੀ, ਉਹ ਜੇ ਫਿਰ ਰੂਟਰ ਮਾਰ ਲਈਦਾ ਨਾ ਕਿਤੇ ਸੁੱਕੇ ਥਾਂ 'ਤੇ,
ਤੇ ਉਹ ਫਿਰ ਉਹ ਘੱਟਾ ਸਾਡੇ ਜਾ ਕੇ ਉਹਦੇ ਉੱਤੇ ਪੈ ਜਾਂਦਾ, ਫਿਰ ਉਹ ਨਾ ਰੈਂਗ ਮਾਰ ਵਾਂਗੂ ਚੱਲਣ ਲੱਗ ਪੈਂਦੀ ਹੈ, ਸਹੀ ਨਹੀਂ ਰਹਿੰਦੀ ਫਿਰ ਗਲੀਸ, ਇਸ ਕਰਕੇ ਨਾ ਪਿੱਛੇ ਮੈਂ ਗਲੀਸ ਘੱਟ ਹੀ ਲਾਉਂਦਾ ਵਾਂ, ਅਤੇ ਬਾਕੀ ਪੱਲੀ ਪੁੱਲੀ ਇਹਦੇ ਉੱਤੇ ਦਿੱਤੀ ਆ, ਇੱਥੇ ਫਿਰ ਮੱਝਾਂ ਆ ਜਾਂਦੀਆਂ ਨਾ ਅੰਦਰ ਰਾਤ ਨੂੰ, ਅਤੇ ਇਸ ਕਰਕੇ ਫਿਰ ਉੱਥੇ ਗੋਹਿਆ ਜਾਂਦਾ ਵਾ, ਇਸ ਕਰਕੇ ਨਾ ਫਿਰ ਇੱਥੇ ਰੱਖ ਦੇਈ ਦੀ ਪੱਲੀ ਪੁੱਲੀ। ਬਾਕੀ ਇੱਥੇ ਵੱਛਾ ਆਉਂਦਾ ਵਾ ਨਾ, ਉਹਨੇ ਬਾਂਦਰ ਹੀ ਆਉਣਾ, ਇੱਥੋਂ ਇਹਦੀ ਕਿੱਲੀ ਗਵਾਤੀ ਕਿਤੇ, ਪਤਾ ਨਹੀਂ ਕਿੱਥੇ ਸੁੱਟ ਦਿੱਤੀ ਹੈ, ਕਿਤੇ ਗੋਹੇ ਦੇ ਵਿੱਚ ਹੀ ਨਾ ਚਲ ਗਈ ਹੈ, ਕਿਤੇ ਹੁਣ ਡੇਰੇ ਡੂਰੇ ਡਿੱਗੀ ਕਿਤੇ ਜਾ ਕੇ। ਬਾਕੀ ਆਹ ਜਿਹੜੀ ਆਹ ਪਿੰਨ ਵੀ ਨਾ ਲਾਗ ਪਿੰਨ, ਆਹ ਜਿਹੜੀ ਇਹ ਵੀ ਕਿਤੇ ਡਿੱਗ ਗਈ, ਇਹ ਵੀ ਕਿਤੇ ਗੋਹੇ 'ਚ ਚਲ ਗਈ ਆ। ਉਹ ਕਿੱਲੀ ਤਾਂ ਮੈਨੂੰ ਸੰਘ ਲੱਭ ਗਈ ਸੀਗੀ, ਅੱਬੂ ਦੱਸਣ ਦੇ ਸੀਗੇ, ਬਾਕੀ ਉਹ ਪਤਾ ਨਹੀਂ ਕਿੱਥੇ ਪਈ ਆ। ਅਤੇ ਬਾਕੀ ਜਿਹੜੀ ਪਿੰਨ ਆ ਉਹ ਤਾਂ ਗਵਾਚ ਗਈ, ਟੂਲ ਦੇ ਵਿੱਚ 4-5 ਹੋਰ ਪਿੰਨਾਂ ਹੈਗੀਆਂ, ਆਪਾਂ ਦੇ ਉਹ ਪਾ ਲਾਂਗੇ, ਅਤੇ ਬਾਕੀ ਪਿੰਨ ਦੀ ਤਾਂ ਕੋਈ ਲੋੜ ਹੋਈ ਨਹੀਂ ਹੈਗੀ ਟੈਨਸ਼ਨ। ਬਾਈ ਇਹ ਕਿੱਲੀ ਗਵਾਚ ਜਾਂਦੀ ਉਹ ਫਿਰ ਨਵੀਂ ਬਣਾਉਣੀ ਪੈਣੀ, ਤਾਂ ਨਵਾਂ ਹੀ ਪੰਗਾ ਪੈ ਜਾਣਾ ਸੀਗਾ। ਬਾਕੀ ਜੇ ਕਿੱਲੀ ਨਾ ਹੋਵੇ ਨਾ ਹਾਲ ਨਾਲ ਰੂਟਰ ਕੁਛ ਵੀ ਨਹੀਂ ਪੈਣਾ, ਇਸ ਕਰਕੇ ਕਿੱਲੀ ਹੋਣੀ ਜ਼ਰੂਰੀ ਆ। ਅਤੇ ਬਾਕੀ ਲਈ ਕੱਢਣ ਦੇ ਤਾਰ ਤੂਰ ਕੱਢ ਲਵੇ, ਫਿਰ ਦੁੱਧ ਦੁੱਧ ਦੇ ਕੇ ਚੱਲਦੇ ਹਾਂ ਘਰ ਨੂੰ। ਬਾਕੀ ਪਾਣੀ ਮੈਂ ਕਹਿੰਦਾ ਨਾਲ ਹੀ ਡਾ ਜਾਂਦੇ ਹਾਂ, ਸ਼ਾਮ ਤਾਂ ਹੋ ਹੀ ਚੱਲੀ ਹੈ, ਅਤੇ ਪਾਣੀ ਪੂਣੀ ਡਾ ਕੇ ਨਾ ਫਿਰ ਪੱਠੇ ਪਾ ਕੇ ਫਿਰ ਜਾਂਦੇ ਹਾਂ ਘਰ ਨੂੰ, ਫਿਰ ਆ ਕੇ ਮੱਝਾਂ ਅੰਦਰ ਕਰ ਦਿੰਦੇ ਹਾਂ, ਹਵੇਲੀ ਆ ਗਏ ਹਾਂ। ਅਤੇ ਵੱਛੀ ਅੰਦਰ ਕਰ ਦਿੱਤੀ ਆ, ਅਤੇ ਬਾਕੀ ਵੀ ਮੰਜੀ ਉੱਧਰ ਕਰਦੇ ਆ, ਇੱਥੇ ਵੱਜੀ ਸੀ ਵੱਛੀ ਅੰਦਰ ਬੰਦ ਹੀ ਸੀ, ਸ਼ਾਮ ਨੂੰ ਠੰਡ ਨਾ ਲੱਗੇ ਇਹਨੂੰ, ਬਾਕੀ ਖੋਲ ਕੇ ਹੁਣ ਇੱਥੇ ਕਰ ਦਿੱਤੀ, ਇੱਥੇ ਪੱਠੇ ਪਾਏ ਸੀ ਟੱਪ 'ਚ ਉਹ ਬਾਹਰ ਕੱਢ ਦਿੱਤੇ ਆ। ਅਤੇ ਬਾਕੀ ਆ ਬਾਈ ਕੀ ਕਰਦੇ ਆ ਯਾਰ, ਉਹ ਕੀ ਕਰਦੇ ਆ, ਇਹ ਚਲਾ ਦੇ ਬਾਈ। ਬਾਕੀ ਸਵੇਰ ਹੋ ਗਈ ਆ, ਹੁਣ ਅੱਗੇ ਹੁਣ ਸਵੇਰ ਨੂੰ ਸ਼ੁਰੂ ਕਰਦੇ ਹਾਂ। ਅਤੇ ਬਾਕੀ ਹੁਣ ਮੈਂ ਆਇਆ ਪਾਣੀ ਪੂਣੀ ਡਾਲਣ, ਅਤੇ ਪਾਣੀ ਪੂਣੀ ਡਾਲ ਕੇ ਮੱਝਾਂ ਲੈ ਕੇ ਚੱਲਦੇ ਮੈਂ ਅੱਬੇ। ਬਾਕੀ ਰਾਤੀ ਤਾਂ ਮਜ਼ਾਕ ਨੇ, ਪਹਿਲਾਂ ਬਿਜਲੀ ਬੰਦ ਕੀਤੀ, ਬਾਅਦ 'ਚ ਬਟਨ ਸੁੱਟਿਆ ਬਿਜਲੀ ਅਸਰੀ ਚੱਲ ਗਈ, ਬਾਅਦ 'ਚ ਫਿਰ ਵਲੋਗ ਮੰਨਣੇ ਸਹੀ, ਇਸ ਕਰਕੇ ਮੈਂ ਅੱਗੇ ਬਣਾਇਆ ਨਹੀਂ, ਮੈਂ ਕਿਹਾ ਹਨੇਰਾ ਹੈਗਾ ਵਾ। ਅਤੇ ਬਾਕੀ ਫਿਰ ਮੋਬਾਇਲ ਦੀ ਲਾਈਟ ਵੀ ਇੱਧਰ ਚਾਹੀਦੀ ਸੀਗੀ, ਮੱਝਾਂ ਅੰਦਰ ਕਰਨ ਵਾਸਤੇ ਨਾ ਅੰਦਰ ਵੀ ਲਾਈਟ ਚਾਹੀਦੀ, ਬਾਹਰ ਵੀ ਚਾਹੀਦੀ ਸੀ, ਇਸ ਕਰਕੇ ਨਾ ਫਿਰ ਮੈਂ ਬਣਾਇਆ ਨਹੀਂ। ਮੈਂ ਚਲੋ ਸਵੇਰ ਨੂੰ ਸ਼ੁਰੂ ਕਰ ਲਾਂਗੇ, ਅਤੇ ਬਾਕੀ ਹੁਣ ਪਾਣੀ ਪੂਣੀ ਡਾਲਦਾ ਵਾਂ, ਅਤੇ ਬਾਕੀ ਆ ਪੱਲੀਆਂ ਪੁੱਲੀਆਂ ਪਈਆਂ, ਪੱਲੀਆਂ ਪੁੱਲੀਆਂ ਬੰਨਦਾ ਵਾਂ ਪੱਲੀ ਇੱਕ 'ਚ, ਅਤੇ ਬਾਕੀ ਮੈਂ ਤੂੜੀ ਵਾਲੀ ਪੱਲੀ, ਉਹ ਤੂੜੀ ਵਾਲੀ ਪੱਲੀ ਪਈ ਆ, ਉਹ ਜਿਹੜੀ ਉਹ ਵੀ ਖਾਲੀ ਕਰਨੀ ਆ। ਅਤੇ ਬਾਕੀ ਹੁਣ ਮੈਂ ਪਾਣੀ ਪੂਣੀ ਡਾਲ ਕੇ ਨਾ ਜਿਹੜਾ ਗੋਹਾ ਗੋਹਾ ਥੱਲੇ ਪਿਆ ਰੇਹੜੀ ਉੱਤੇ ਲਾ ਦੂਲੋ ਦੇਖਣਾ, ਫਿਰ ਮੇਰਾ ਅੱਬੇ ਚੱਲਦੇ ਪਾਣੀ ਪੂਣੀ ਡਾਲਤਾ ਵਾ, ਅਤੇ ਬੱਚੇ ਅੱਗੇ ਰੱਖਿਆ ਵਾ ਪੀਣ ਦਿਆ ਵਾ, ਅਤੇ ਬਾਕੀ ਹੁਣ ਮੈਂ ਗੋਹਾ ਗੋਹਾ ਲੱਦ ਕੇ ਨਾ, ਅਤੇ ਫਿਰ ਪੱਲੀਆਂ ਪੁੱਲੀਆਂ ਬੰਨਦਾ ਵਾਂ, ਅਤੇ ਬਾਕੀ ਪੱਲੀਆਂ ਪੁੱਲੀਆਂ ਬੰਨ ਕੇ ਨਾ ਚਲੀ ਬਈ ਆ ਜਾਵੇ, ਫਿਰ ਚੱਲਦੇ ਹਾਂ ਇਕੱਠੇ। ਅਤੇ ਬਾਕੀ ਫਿਰ ਮੈਂ ਰੇਹੜੀ ਉੱਤੇ ਸਮਾਨ ਸਮੂਹ ਰੱਖ ਲਵਾਂ, ਕਿਹੜਾ ਰੱਖਣ ਵਾਲਾ ਸੋਟੀ ਸੋਟੀ, ਬਾਕੀ ਦਾਤੀਆਂ ਦੂਤੀਆਂ ਤਾਂ ਪੱਲੀਆਂ 'ਚ ਬੰਨ ਲੈਣੀਆਂ ਆਪਾਂ, ਅਤੇ ਬਾਕੀ ਮੈਂ ਗੋਹਾ ਗੋਹਾ ਲੱਦ ਕੇ ਆ। ਬਾਕੀ ਪੱਲੀ ਤਾਂ ਆਪਾਂ ਖੋਲ ਲਈ ਤੋੜੀ ਵਾਲੀ, ਅਤੇ ਆ ਬਾਹਰ ਖਾਲੀ ਕਰ ਦਿੱਤੀ ਆ, ਬਾਕੀ ਗੋਹਾ ਗੋਹਾ ਲਾ ਦਿੱਤਾ ਵਾ, ਆ ਅੱਗੇ ਲੱਦਿਆ ਸੀ ਲਿਬੀ ਨੇ, ਆ ਜਿਹੜਾ ਹੁਣ ਮੱਝਾਂ ਨੇ ਕੀਤਾ ਸੀ ਮੈਂ ਲਾ ਦਿੱਤਾ, ਬਾਕੀ ਆ ਟੋਕਾ ਕਰ ਲਈ ਇੱਥੋਂ। ਬਾਕੀ ਹੁਣ ਆ ਪੱਲੀਆਂ ਪੱਲੀਆਂ ਰੱਖ ਲੈਂਦੇ ਹਾਂ, ਫਿਰ ਚੱਲਦੇ ਹਾਂ ਮੁਰੱਬੇ। ਬਾਕੀ ਆਹ ਪੱਲੀਆਂ ਹੋ ਗਈਆਂ, ਬਾਕੀ ਆ ਨਾਥ ਵਾਲਾ ਰੱਸਾ ਵੀ ਰੱਖ ਲੈਂਦੇ ਵਿੱਚ ਹੀ, ਔਰ ਆਹ ਪੱਲੀ ਵੀ, ਬਾਕੀ ਮਗਰ ਸਾਫਾ ਰਹਿ ਗਿਆ, ਸਾਫਾ ਰੱਖਿਆ ਪਿਆ। ਬਾਕੀ ਹੁਣ ਪੱਲੀਆਂ ਪੱਲੀਆਂ ਬੱਜ ਗਈਆਂ ਵਾ, ਦਾਤੀ ਮੈਂ ਅੱਗੇ ਰੱਖ ਲਈ ਸੀ ਵਿੱਚ, ਅਤੇ ਬਾਕੀ ਹੁਣ ਅਲਬੇ ਦਿਨ ਤਿਆਰ ਕਰ ਲਾਂਗੇ ਦੇ ਦਿਗਰਾਂ ਦਾ, ਜੇ ਨਾ ਆਇਆ ਫਿਰ ਮੈਂ ਰੇਡੀ ਰੂਡੀ ਲੈ ਚੱਲਦਾ ਵਾਂ। ਅਤੇ ਬਾਕੀ ਵਲੋਗ ਦਾ ਇੱਥੇ ਕਰਦੇ ਐਂਡ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ, ਅਤੇ ਬਾਕੀ ਹੁਣ ਮੈਂ ਅਗਲਾ ਵਲੋਗ ਸ਼ੁਰੂ ਕਰਨ ਲੱਗਾ ਵਾਂ, ਉਹ 'ਚ ਦੱਸਦਾ ਵਾਂ। ਬਾਕੀ ਅੱਜ ਮੈਂ ਸ਼ਹਿਰ ਵੀ ਜਾਣਾ ਵਾ ਨਾ, ਇਹਦੇ ਆ ਲੈ ਕੇ ਆਉਣੇ ਟਰੈਕਟਰ ਦੇ, ਆਹ ਜਿਹੜੇ ਹੁੰਦੇ ਨਹੀਂ ਇਹਦੇ ਵਿੱਚ ਲੱਗੇ, ਪਤਾ ਨਹੀਂ ਹੁਣ ਕੀ ਕਹਿੰਦੇ ਯਾਰ, ਇਹ 'ਚੋਂ ਗਲੀਸ ਨਿਕਲ ਜਾਂਦੀ ਜੇ ਅੱਧੀ ਕਰਾਂ ਨਾ 2 ਦਿਨਾਂ ਬਾਅਦ, ਇੱਥੇ ਲਿਆ ਕੇ ਲਾ ਦੇਣਾ ਵੀ ਗਲੀਸ ਨਾ ਬਾਹਰ ਨਿਕਲੇ। ਆਹ ਇੱਦਾਂ ਦੇ ਹੁੰਦੇ ਆ ਯਾਰ, ਇੱਦਾਂ ਕਦੇ ਹੁੰਦੇ ਆ ਇੱਦਾਂ ਦੇ ਗਲੀਸ ਵਾਲੇ। ਬਾਕੀ ਜੇ ਤਾਂ ਗਿਆ ਨਾ ਫਿਰ ਮੈਂ ਲੈ ਕੇ ਆਊਂਗਾ, ਜੇ ਨਾ ਜਾ ਹੋਇਆ ਫਿਰ ਦੇਖਦੇ ਹਾਂ ਕੀ ਹਿਸਾਬ ਕਿਤਾਬ ਕਰਦੇ ਹਾਂ, ਲੇਬਰ ਵੀ ਆਪਣੇ ਲੱਗ ਜਾਣੀ ਕਮਾ ਚੱਲਣ ਲੱਗ ਪੈਣਾ, ਇਸ ਕਰਕੇ ਨਾ ਫਿਰ ਇਹ ਜ਼ਰੂਰੀ ਚਾਹੀਦੀ ਆ, ਕਿਉਂਕਿ ਜੇ ਫਿਰ ਮੈਂ 2 ਦਿਨ ਗਲੀਸ ਕਰਨ ਲੱਗ ਪਿਆ ਗਲੀਸ ਤਾਂ ਉਦੀ ਮੁੱਕ ਜਾਣੀ ਆ। ਅਤੇ ਬਾਕੀ ਹੁਣ ਮੈਂ ਅਗਲੇ ਵਲੋਗ ਹੀ ਦੇਖੋ ਤੁਸੀਂ।